यूनिवर्सिटी के मानयोग उप कुलपति डॉक्टर मनजीत सिंह जी कंग, पद्म भूषण सम्मानित ऑल इंडिया पिंगलवाड़ा चैरिटेबल सोसायटी के मुखी डॉक्टर इंद्रजीत कौर जी, किसानों की भविख लिए चिंतित निष्काम खेती सेवादार विद्वान विज्ञानी मानयोग सुभाष पालकर जी, डॉक्टर मनजीत सिंह कंग साड़ी खेतीबाड़ी दे यूनिवर्सिटी दे इको विद्वान ने, जिन्हां दी निगाह बहुत दूर तक सानू ज्ञान देने लई जुड़ी हुई है। और मैं अज बड़ी खुशी महसूस कर रहा कि सरदार राजवीर सिंह जी ट्रस्टी पिंगलवाड़ा ते उद्यम नाल डॉक्टर इंद्रजीत कौर जी की अगवाई विच तुसी सारे किसान वीर अज किसी मिशन दे लिए इत्थे जुड़े हो। मैं तुहाडे रूबरू किसी भाषण लई नहीं खड़ा होया, मैं तुहाडे वर्गे ही खेतीबाड़ी संबंधित परिवारां दे नाल जुड़िया होया ते मैं तुहाडे नाल कुछ गल्लां करनियां ने अपने दिल दे दर्द दियां। मैनूं तुहाडा सहयोग चाहीदा है, मैनूं तुहाडी एकाग्रता चाहीदी है। मैं बेनती करा अपनी हाजिरी एक बारी परमात्मा के चरणों में गज बज के लवाओ। मैनू भी पता लग जाए कि तुसीं किसानी दीआं गल्लां सुणन लई जागरूक होके इत्थे बैठे हो। गज के आखो वाहिगुरु जी का वाहिगुरु जी की फतेह। मैं स्वामी विवेकानंद नूं पढ़ रहा सी, बड़े उगे समाज सेवक होए ने आर्या समाज जी, उन्होंने अपनी जीवन की कहानी में लिखा है कि एक जानवर बांदर चार लत्तां वाला, उहदा इन्ना विकास हो गया कि वह चार लत्तां तो दो लत्तां ते आ गया। उहनूं असीं कहिंदे आ आदमी, उहदा पछोकड़ बांदर नाल जुड़िया होया। ते स्वामी विवेकानंद लिखते ने कि बांदर का अद्धा विकास हो गया, पशु का अद्धा विकास हो गया कि वह चार लत्तां ते खड़ता सी, दो लत्तां ते खड़ना सीख गया। हैगा पशु है जो वह गुरु अर्जन साहब ने अपनी इन्हां भावनावां नूं इदां जिक्र कीता है, करतूत पशु की मानस जात। बंदा तां है वो जात मनुख दी है, पर उहदियां आदतां उहदी फितरत पशु नाल रलदी है, उहदा पछोकड़ जुड़िया होया। ते स्वामी विवेकानंद लिखते ने कि जदों इहने अपने विकास दे इस अद्धे चक्कर तों बाद चार लत्तां तों दो लत्तां तों आउण तों बाद विकास दा चक्कर पूरा कर लिया ना, तां इहदा नारा होवेगा वाहिगुरू जी का खालसा वाहिगुरु जी की। मैनूं गल समझ नहीं आई विवेकानंद जी कहिंदे की सी, मैं पढ़ता गया पर मेरे दिमाग च गल अड़ी। ये पिछले सफ़ियां च विवेकानंद जी ने कहा कि वह काफ़ी सफ़े गाह लंघ के कोई 40-50 सफ़े बाद उन्होंने फिर विशा टच किया, वह तो वह लिखते ने कि जिहड़ी ये स्टेटमेंट है ना वाहिगुरु जी का खालसा वाहिगुरु जी की फतेह, ये सिख समझते भी साड़ी कोई मलकीयत है, गुरु गोबिंद सिंह ने सानू दित्ती है। इनू कोई हिंदी च पढ़ लवे, इनू कोई अंग्रेजी च पढ़ ले, कन्नड़ च पढ़ लवे, फारसी च पढ़ ले, उर्दू च पढ़ लवे, इहदा मतलब पता की है, कंप्लीट सरेंडर टू द ऑलमाइटी। मेरा कुछ नहीं है, सब तो पहली गल मनुख ने जदों कुछ करना है, जदों समाज दे लई कुछ करन लई तुरदा है तां उहनू सब तो पहला अपने आप नू जीरो करना पैणा। अपना कुछ नहीं है, ये मन लिया उहने वाहिगुरु जी का भी मैं तां उहदा आ। इस गल विवेकानंद जी कहते कोई हिंदी च पढ़ ले, कोई उर्दू च पढ़ ले, कोई फारसी च पढ़ ले, कोई इंग्लिश च पढ़ ले, उन्हें जे समाज लई कुछ करना है तो उन्हें सब तो पहला ये गल मन लैनी पेगी कि मेरा है कुछ नहीं। हम बजुर्ग बैठे ने, मैनू मेरे परदादिया ना पुछो खिमा करना, मैनू नहीं पता परदादिया पता, वो पापे का लक्कड़ दादे का नहीं पता। एक सोच के देखिए, एक पल ही साड़ी औकात की है, कोई मुख्यमंत्री बन गया, कोई उदू छोटा मंत्री बने, कोई उदू वड्डा मंत्री बन गया, असी एक भज नठ जी चो हैंकड़ च भजे फिर पैड़ियां, दस दियां सौ हो गई, सौ दियां 200 हो गई। एक पल लई सोच के वेखना कहानी खत्म कित्थे हुंदी। एवें ही एक कहल जी पा रखी असी समाज दे विच, असी दुनिया उत्ते आए हाँ, सानू कुछ करन दे लई भेजा गया, एक प्लेग्राउंड है, उत्ते फाउल करने वाले खिडारी भी होने हैं, वधिया खेडण वाले भी होने हैं,
ਇਹਦਾ ਅਸੀਂ ਵੇਖਣਾ ਅਸੀਂ ਆਪਣੀ ਖੇਡ ਕਿਹੋ ਜਿਹੀ ਖੇਡਣੀ ਹੈ। ਗੇਮ ਨੇ ਚੱਲਦੀ ਰਹਿਣਾ ਤੇ ਖਤਮ ਹੋ ਜਾਣਾ। ਤੇ ਜਿਨ੍ਹਾਂ ਲੋਕਾਂ ਨੂੰ ਇਹ ਗੱਲ ਸਮਝ ਆ ਜਾਂਦੀ ਹੈ, ਸਵਾਮੀ ਵਿਵੇਕਾਨੰਦ ਕਹਿੰਦੇ, ਫਿਰ ਉਹ ਆਪਣਾ ਮੁਕੰਮਲ ਸਮਰਪਿਤ ਕਰ ਦਿੰਦੇ ਨੇ ਉਸ ਮਾਲਕ ਨੂੰ ਤੇ ਫਿਰ ਉਹ ਸੇਵਾ ਲਈ ਤੁਰਦੇ ਨੇ। ਤੇ ਭਗਤ ਪੂਰਨ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਆਪਣਾ ਮੁਕੰਮਲ ਸਮਰਪਿਤ ਕੀਤਾ। ਸਾਨੂੰ ਖੁਸ਼ੀ ਹੈ ਉਹਨਾਂ ਦੇ ਪੈਰੋਕਾਰ ਡਾਕਟਰ ਇੰਦਰਜੀਤ ਕੌਰ ਉਸ ਸੰਸਥਾ ਨੂੰ ਉਸੇ ਖੂਬੀ ਨਾਲ ਚਲਾ ਰਹੇ ਨੇ ਜਿਹੜੀ ਭਗਤ ਪੂਰਨ ਸਿੰਘ ਦੇ ਮਨ ਵਿੱਚ ਤੜਫ ਸੀ। ਤੇ ਮੇਰੇ ਕਿਸਾਨ ਵੀਰੋ, ਇਹ ਗੱਲ ਅਸੀਂ ਸਾਰੇ ਜਾਣਦੇ ਹਾਂ, ਮੇਰੇ ਬਜ਼ੁਰਗ ਬੈਠੇ ਨੇ ਇਸ ਨੂੰ ਤਸਦੀਕ ਕਰਨਗੇ, ਜਦੋਂ ਹੌਸਲੇ ਬੁਲੰਦ ਹੋਣ, ਜਦੋਂ ਹੌਸਲੇ ਬੁਲੰਦ ਹੋਣ ਤੇ ਫਿਰ ਮਨੁੱਖ ਵਿੱਚ ਇਹ ਤਾਕਤ ਹੁੰਦੀ ਆ, ਉਹ ਦਰਿਆਵਾਂ ਦੇ ਵਹਿਣ ਮੋੜ ਦਿੰਦਾ, ਉਹ ਪੱਥਰਾਂ ਨੂੰ ਚੂਰਨ ਬਣਾ ਦਿੰਦਾ। ਪਰ ਜਦੋਂ ਹੌਸਲੇ ਬੁਲੰਦ ਹੋਣ, ਬੁਲੰਦ ਹੋਣ ਤੇ ਬੁਲੰਦ ਉਦੋਂ ਹੋਣ ਜਦੋਂ ਆਪਣਾ ਸਭ ਕੁਛ ਸਾਨੂੰ ਘੜਨ ਹਾਰੇ ਮਾਲਕ ਦੇ ਚਰਨਾਂ ਤੇ ਰੱਖਿਆ ਹੋਵੇ ਤੇ ਫਿਰ ਵਾਹਿਗੁਰੂ ਜੀ ਕੀ ਫਤਿਹ ਹੁੰਦੀ ਹੈ, ਕਿਉਂਕਿ ਉਸ ਘੜਨ ਵਾਲੇ ਦੀ ਪਿੱਠ ਕੋਈ ਲਾ ਨਹੀਂ ਸਕਦਾ, ਅਸੀਂ ਆਪਣੀ ਪਿੱਠ ਉਹਦੀ ਗੋਦੀ 'ਚ ਰੱਖਣੀ ਹੈ। ਤੇ ਇਹ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ, ਉਹ ਸੰਸਥਾਵਾਂ ਨੇ ਜਿਹੜੀਆਂ ਮਨੁੱਖ ਨੂੰ ਇਹ ਸੁਭਾਅ ਪੈਦਾ ਕਰਦੀਆਂ ਨੇ। ਅੱਜ ਅਸੀਂ ਪੰਜਾਬ ਦੇ ਜ਼ਿਮੀਂਦਾਰੀ ਦੀ ਗੱਲ ਕਰਨ ਲਈ ਇੱਥੇ ਜੁੜੇ ਹਾਂ। ਜਿਹੜੀਆਂ ਗੱਲਾਂ ਮੈਂ ਤੁਹਾਡੇ ਹੌਸਲੇ ਬੁਲੰਦ ਦੀਆਂ ਕੀਤੀਆਂ ਨੇ, ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦਿੰਦਾ। ਮੈਂ ਜਾਣਦਾ ਤੁਸੀਂ ਵੀ ਬੁਲੰਦ ਹੌਸਲਿਆਂ ਵਾਲੇ ਉਹ ਕਿਸਾਨ ਹੋ ਜਿਨ੍ਹਾਂ ਨੇ ਸਮੁੱਚੇ ਭਾਰਤ ਨੂੰ ਭੋਜਨ ਦਿੱਤਾ। ਡਾਕਟਰ ਮਨਜੀਤ ਸਿੰਘ ਕੰਗ ਸਾਡੇ ਮੰਚ 'ਤੇ ਸੁਸ਼ੋਭਿਤ ਨੇ। ਪਿਛਲੇ ਦਿਨੀ ਇਹਨਾਂ ਨੇ ਸਾਡੀ ਯੂਨੀਵਰਸਿਟੀ ਵਿੱਚ ਇੰਡੋ US ਵਰਕਸ਼ਾਪ ਆਯੋਜਿਤ ਕੀਤੀ ਸੀ। ਇੱਕ ਸਾਊਥ ਤੋਂ, ਕਰਨਾਟਕਾ ਤੋਂ ਇੱਕ ਵਿਗਿਆਨੀ ਨੇ ਉਸ ਮੰਚ 'ਤੇ ਖੜੋ ਕੇ ਆਖਿਆ ਕਿ ਪੰਜਾਬ ਭਾਰਤ ਦੇ ਵਾਸਤੇ US ਹੈ, ਅਮੈਰੀਕਾ ਹੈ। ਜਿਹੜਾ ਇਹ ਪੰਜਾਬ ਦੀ ਸਟੇਟ ਹੈ ਨਾ, ਇਹ ਭਾਰਤ ਦੇ ਵਾਸਤੇ ਅਮੈਰੀਕਾ ਹੈ। ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ, ਪਰ ਉਹ ਦੱਖਣ 'ਚ ਬੈਠੇ ਆ ਸੁਭਾਸ਼ ਪਾਲਕਰ ਜੀ ਇਹ ਗੱਲ ਜਾਣਦੇ ਨੇ, ਇੰਨਾ ਪੈਂਡਾ ਕੱਢ ਕੇ ਇੱਥੇ ਆਏ ਨੇ। ਇਹਨਾਂ ਨੂੰ, ਇਹਨਾਂ ਦੀ ਅੱਖ ਨੂੰ ਕੁਝ ਦਿਸਦਾ ਹੈ। ਜਦੋਂ ਅਸੀਂ ਆਜ਼ਾਦ ਹੋਏ, ਪੰਡਿਤ ਜਵਾਹਰ ਲਾਲ ਨਹਿਰੂ ਨੇ ਸਾਡੇ ਦੇਸ਼ ਦੀ ਵਾਗਡੋਰ ਸੰਭਾਲੀ, ਤਾਂ ਕਿਤਾਬਾਂ ਪੜ੍ਹ ਕੇ ਦੇਖੋ ਡਿਸਕਵਰੀ ਆਫ ਇੰਡੀਆ 'ਚ ਕੀ ਲਿਖਦੇ ਨੇ ਪੰਡਿਤ ਨਹਿਰੂ। ਅਸੀਂ ਠੂਠਾ ਮੰਗ ਕੇ ਕਹਿੰਦੇ ਖੜੇ ਸੀ ਅਮੈਰੀਕਾ ਦੇ ਕੋਲੇ ਕਿ ਜੇ ਦੋ ਬੁਰਕੀਆਂ ਪਾ ਦੇ ਭਾਰਤ ਵਾਸੀ ਖਾ ਲੈਣਗੇ, ਇਹ ਹਾਲ ਸੀ। ਇਹ ਪੰਡਿਤ ਨਹਿਰੂ ਨੇ ਆਪਣੀ ਕਲਮ ਨਾਲ ਡਿਸਕਵਰੀ ਆਫ ਇੰਡੀਆ 'ਚ ਲਿਖਿਆ। ਸਾਡੇ ਨਾਗਰਿਕਾਂ ਕੋਲੇ ਖਾਣ ਨੂੰ ਭੋਜਨ ਨਹੀਂ ਸੀ, ਇਹ ਸਿਰਫ ਤੁਸੀਂ ਤੇ ਤੁਸੀਂ ਪੰਜਾਬ ਦੇ ਉਹ ਕਿਸਾਨ ਹੋ ਜਿਨ੍ਹਾਂ ਨੇ ਸਮੁੱਚੇ ਭਾਰਤ ਨੂੰ ਖਾਣ ਲਈ ਅੰਨ ਦਿੱਤਾ ਹੈ। ਸਾਡਾ ਉਤਪਾਦਨ ਕਰੀਬ 12 ਗੁਣਾ ਵਧਿਆ ਹੈ 2-3 ਦਹਾਕਿਆਂ ਦੇ ਵਿੱਚ, ਇਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਹੈ। ਔਰ ਸਾਨੂੰ ਮਾਣ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਗਿਆਨੀਆਂ ਤੇ, ਜਿਨ੍ਹਾਂ ਤੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ। ਅਸੀਂ ਆਪਣਾ ਹਜੇ ਪ੍ਰੋਫੈਸ਼ਨ ਸ਼ੁਰੂ ਕੀਤਾ, ਬਹੁਤ ਕੁਛ ਸਿੱਖਣਾ ਹੈ। ਨਮਸਕਾਰ ਹੈ ਉਹਨਾਂ ਵਿਗਿਆਨੀਆਂ ਨੂੰ ਜਿਨ੍ਹਾਂ ਨੇ ਦਿਨ ਰਾਤ ਖੇਤਾਂ ਵਿੱਚ ਕੰਮ ਕਰਕੇ ਉਹ ਚੰਗੇ ਬੀਜ ਕੱਢੇ, ਚੰਗੀਆਂ ਵਿਧੀਆਂ ਕੱਢੀਆਂ ਤੇ ਇੱਕ ਦੂਸਰੇ ਦੇਸ਼ਾਂ ਅੱਗੇ ਸਾਡਾ ਪ੍ਰਧਾਨ ਮੰਤਰੀ ਜਦੋਂ ਠੂਠਾ ਫੜ ਕੇ ਖੜਾ ਸੀ, ਉਹ ਆਪ ਮੰਨਦਾ ਕਿ ਮੈਂ ਖੜਾ ਸੀ। ਅੱਜ ਉਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣਾ ਸਿਰ ਚੱਕ ਕੇ ਖੜਾ ਹੁੰਦਾ ਹੈ ਕਿ ਅਸੀਂ ਲੋਕਾਂ ਨੂੰ ਵੀ ਖਾਣ ਨੂੰ ਦੇਣ ਦੀ ਸਮਰੱਥਾ ਰੱਖਦੇ ਹਾਂ। ਇਹ ਕੋਈ ਬਣੀ ਬਣਾਈ ਕਹਾਣੀ ਨਹੀਂ, ਇਹ ਇੱਕ ਹਕੀਕਤ ਹੈ ਜਿਹਨੂੰ ਵਿਸ਼ਵ ਪ੍ਰਵਾਨ ਕਰਦਾ ਹੈ। ਪਰ ਸਦਾ ਹੀ ਵਿਗਿਆਨ ਤਰੱਕੀ ਦੇ ਰਾਹ 'ਤੇ ਤੁਰਦਾ ਹੈ, ਸਦਾ ਹੀ ਵਿਗਿਆਨ ਨੂੰ ਤਰੱਕੀਆਂ ਦੀ ਲੋੜ ਹੁੰਦੀ ਹੈ। ਕਦੀ ਵੀ ਸਾਨੂੰ ਅਵੇਸਲੇ ਨਹੀਂ ਹੋਣਾ ਚਾਹੀਦਾ। ਅਸੀਂ ਬੜਾ ਵੱਡਾ ਪੈਂਡਾ ਕੱਢਿਆ, ਅਸੀਂ ਉਤਪਾਦਨ ਨੂੰ ਬਹੁਤ ਉੱਪਰ ਲੈ ਕੇ ਚਲੇ ਗਏ ਹਾਂ, ਪਰ ਸਾਡੇ ਕੋਲ ਆਉਣ ਵਾਲੇ ਸਮੇਂ ਦੀਆਂ ਚੁਣੌਤੀਆਂ ਹੋਰ ਵੀ ਗੰਭੀਰ ਨੇ। ਸਾਡੀ ਆਬਾਦੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਉਸ ਤੇਜ਼ੀ ਨਾਲ ਸਾਡਾ ਉਤਪਾਦਨ ਨਹੀਂ ਵੱਧ ਰਿਹਾ। ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ, ਅਸੀਂ ਉਸ ਪੇਟੂ 'ਤੇ ਪਹੁੰਚ ਚੁੱਕੇ ਹਾਂ। ਹੁਣ ਅਗਾਂਹ ਹੋਣ ਵਾਲਾ ਵਿਕਾਸ ਕਿਸੇ ਹੋਰ ਕਿਸਮ ਦਾ ਹੋਵੇਗਾ। ਸਾਨੂੰ ਖੇਤੀ ਦੇ ਢੰਗ, ਖੇਤੀ ਦੀਆਂ ਵਿਧੀਆਂ, ਖੇਤੀ ਦੇ ਬੀਜ, ਬੜਾ ਕੁਝ ਸੋਚਣਾ ਪਵੇਗਾ। ਤੇ ਇਹ ਸੋਚ ਅਮਲ ਵਿੱਚ ਉਦੋਂ ਆਵੇਗੀ ਜਦੋਂ ਤੁਸੀਂ ਕਿਸਾਨ ਵੀਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਨਾਲ ਮੋਢਾ ਲਾ ਕੇ ਖੜੋਂਗੇ। ਤੁਸੀਂ ਪਹਿਲਾਂ ਵੀ ਖੜੇ ਹੋ, ਤੁਹਾਡੇ ਖੜਨ ਦੇ ਨਾਲ ਹੀ ਅਸੀਂ ਇਹ ਇਨਕਲਾਬ ਲਿਆ ਸਕੇ ਹਾਂ। 12-13 ਗੁਣਾ ਉਤਪਾਦਨ ਨੂੰ 2 ਮਿਲੀਅਨ ਟਨ ਤੋਂ 25 ਮਿਲੀਅਨ ਟਨ ਤੱਕ ਲੈ ਜਾਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਸੀ।
पर हुण साडियां समस्यावां कुछ होर तरह दियां ने। मैं तुहाडे नाल कुछ समस्यावां दा जिक्र करना जिन्हां दा संबंध अज दी इस वर्कशॉप दे नाल है। डॉक्टर इंद्रजीत कौर हरी चिंतित ने कि असीं खादां दी वरतों बहुत वड्डे पद्धर ते कर रहे हैं, दवाइयां दी वरतों बड़े वड्डे पद्धर ते कर रहे हैं, साडी मर्द शक्ति खत्म हो रही है, साडे बच्चियां दी दिमागी शक्ति जिहड़ी है उहनां दा विकास उस मुकम्मलता ते नहीं पहुंच पाउंदा। ਇਹ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਹੈ, ਮੰਨਣੀ ਪਵੇਗੀ ਕਿ ਸਾਡੇ ਦੇਸ਼ ਦਾ ਢਿੱਡ ਭਰਨ ਦੇ ਲਈ ਸਾਨੂੰ ਖਾਦਾਂ ਦਾ ਸਹਿਯੋਗ ਲੈਣਾ ਪਿਆ, ਦਵਾਈਆਂ ਦਾ ਸਹਿਯੋਗ ਲੈਣਾ ਪਿਆ। ਅਸੀਂ ਹਰਾ ਇਨਕਲਾਬ ਲਿਆ ਕੇ ਆਪਣੇ ਦੇਸ਼ ਨੂੰ ਮੰਗਦੇ ਤੋਂ ਰਾਜਾ ਬਣਾਇਆ, ਹੁਣ ਅਸੀਂ ਆਪਣੇ ਪੈਰਾਂ ਤੇ ਖੜੇ ਹਾਂ ਤੇ ਕਈ ਵਾਰੀ ਕਈ ਕੰਮ ਸਾਨੂੰ ਵਿਕਾਸ ਦੇ ਲਈ ਤੇਜ਼ੀ 'ਚ ਕਰਨੇ ਪੈਂਦੇ ਨੇ, ਸਾਡੇ ਸਮੇਂ ਦੀ ਲੋੜ ਵੀ ਹੁੰਦੀ ਹੈ ਤੇ ਅਸੀਂ ਉਹਨਾਂ ਕੰਮਾਂ ਨੂੰ ਗਲਤ ਨਹੀਂ ਕਹਿ ਸਕਦੇ। ਹੁਣ ਅਸੀਂ ਆਤਮ ਨਿਰਭਰ ਹਾਂ, ਹੁਣ ਇਸ ਆਤਮ ਨਿਰਭਰਤਾ ਵਿੱਚ ਖੜ ਕੇ ਸਾਨੂੰ ਇਹ ਸੋਚਣਾ ਪਵੇਗਾ ਕਿ ਅਸੀਂ ਆਪਣੇ ਭਵਿੱਖ ਨੂੰ ਬਚਾਉਣਾ, ਆਪਣੇ ਵਾਤਾਵਰਨ ਨੂੰ ਬਚਾਉਣਾ, ਆਪਣੀ ਧਰਤੀ ਮਾਂ ਨੂੰ ਬਚਾਉਣਾ ਹੈ ਜਿਹਨੇ ਸਾਨੂੰ ਇਸ ਯੋਗ ਕੀਤਾ। ਜਦੋਂ ਘਰ ਵਿੱਚ ਕਾਲ ਪਿਆ ਹੋਵੇ ਹਰ ਤਰ੍ਹਾਂ ਦਾ ਹੀਲਾ ਵਸੀਲਾ ਕਰਨਾ ਪੈਂਦਾ ਹੈ। ਹਰੀ ਕ੍ਰਾਂਤੀ ਨੇ ਜੋ ਕੰਮ ਕੀਤਾ ਉਹਦਾ ਬਦਲ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ, ਜੇ ਹਰੀ ਕ੍ਰਾਂਤੀ ਨਾ ਹੁੰਦੀ ਤਾਂ ਅੱਜ ਭਾਰਤ ਦਾ ਨਕਸ਼ਾ ਹੀ ਕੋਈ ਹੋਰ ਹੁੰਦਾ। ਮੈਨੂੰ ਕੋਈ ਇਕਨੋਮਿਕਸ ਦਾ ਬੰਦਾ, ਕੋਈ ਚਿੰਤਕ ਕੁਝ ਵੀ ਐਂਗਲ ਤੋਂ ਵੇਖ ਲਵੇ, ਉਹਨੂੰ ਇਹ ਗੱਲ ਮੰਨਣੀ ਪਵੇਗੀ, ਜੇ ਸਿਰਫ ਤੇ ਸਿਰਫ ਹਰੀ ਕ੍ਰਾਂਤੀ ਨਾ ਹੁੰਦੀ ਤਾਂ ਅੱਜ ਭਾਰਤ ਦਾ ਨਕਸ਼ਾ ਕੁਝ ਹੋਰ ਹੋਣਾ ਸੀ, ਅਸੀਂ ਆਹ ਸੀਟ ਤੋਂ ਲੰਘੇ ਹੋਣਾ ਸੀ। ਹਾਂ ਮੈਂ ਤੇ ਸਾਡੇ ਵਿੱਚ ਅੱਜ ਦਾ ਜੋ ਸਾਡੀ ਭਾਵਨਾ ਹੈ ਕਿ ਅਸੀਂ ਇਸ ਚੀਜ਼ ਨੂੰ ਆਤਮ ਨਿਰਭਰਤਾ ਨੂੰ ਬਣਾ ਕੇ ਕਿਵੇਂ ਰੱਖਣਾ ਹੈ। ਅਸੀਂ ਖਾਦਾਂ ਦੀ ਵਰਤੋਂ ਬਹੁਤ ਵੱਡੀ ਮਾਤਰਾ ਵਿੱਚ ਕਰਦੇ ਹਾਂ। ਕੁਦਰਤੀ ਖੇਤੀ ਇੱਕ ਬਹੁਤ ਵਧੀਆ ਹੱਲ ਹੈ ਕਿ ਇਹਨਾਂ ਦਾ ਵਰਤੋਂ ਨੂੰ ਘਟਾ ਲੈਣ ਦਾ ਔਰ ਝਾੜ ਨੂੰ ਮੁਕੰਮਲ ਰੂਪ ਵਿੱਚ ਲੈ ਲੈਣ ਦਾ। ਉਹਦੇ ਲਈ ਪੰਜਾਬ ਖੇਤੀਬਾੜੀ ਵਿੱਚ ਖੋਜ ਹੋ ਰਹੀ ਹੈ। ਸੁਭਾਸ਼ ਪਾਲਕਰ ਜੀ ਦੇ ਆਪਣੇ ਤਜਰਬੇ ਨੇ, ਤੁਸੀਂ ਉਹਨਾਂ ਤੋਂ ਬਹੁਤ ਕੁਛ ਸਿੱਖ ਰਹੇ ਹੋ, ਅਸੀਂ ਉਹਨਾਂ ਦੀ ਇਸ ਮਿਹਨਤ ਦੀ ਦਾਤ ਦਿੰਦੇ ਹਾਂ। ਪਰ ਅਸੀਂ ਤੁਹਾਨੂੰ ਕੁਛ ਨੁਕਤੇ ਉਹ ਵੀ ਦੱਸਣੇ ਚਾਹੁੰਦੇ ਹਾਂ ਜਿਨ੍ਹਾਂ ਦੇ ਨਾਲ ਤੁਸੀਂ ਜੇ ਖਾਦਾਂ ਦੀ ਵਰਤੋਂ ਕਰ ਰਹੇ ਹੋ ਕਮ ਸੇ ਕਮ ਇਹਨੂੰ ਘਟਾ ਤਾਂ ਸਕਦੇ ਹੋ। ਅੱਜ ਸਾਡੇ ਪੀਣ ਵਾਲੇ ਪਾਣੀ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ 5 ਤੋਂ ਲੈ ਕੇ 6 ਮਿਲੀਗ੍ਰਾਮ ਪ੍ਰਤੀ ਲੀਟਰ ਤੱਕ ਹੈ ਤੇ WHO ਦੀਆਂ ਪਰਮਿਟੇਬਲ ਲਿਮਿਟਸ 10 ਮਿਲੀਗ੍ਰਾਮ ਪ੍ਰਤੀ ਲੀਟਰ ਦੀਆਂ ਨੇ। ਅਸੀਂ ਸਿਰਫ 4 ਮਿਲੀਗ੍ਰਾਮ ਪ੍ਰਤੀ ਲੀਟਰ ਦੇ ਵਕਫੇ ਤੇ ਖੜੇ ਹਾਂ। ਜਦੋਂ ਸਾਡੇ ਪਾਣੀ ਵਿੱਚ ਨਾਈਟ੍ਰੇਟ ਦੀ ਮਾਤਰਾ 10 ਮਿਲੀਗ੍ਰਾਮ ਹੋ ਗਈ ਤੇ ਅਸੀਂ ਇਸ ਪਾਣੀ ਨੂੰ ਪੀ ਨਹੀਂ ਸਕਾਂਗੇ, ਇਹ ਕਿੱਥੋਂ ਆ ਰਿਹਾ? ਜਦੋਂ ਅਸੀਂ ਖੇਤ ਦੇ ਵਿੱਚ ਖਾਦ ਨੂੰ ਧੜਾ ਧੜ ਬਿਨਾਂ ਸੋਚਿਆਂ ਤੇ ਬਿਨਾਂ ਸਮਝਿਆਂ ਪਾ ਰਹੇ ਹਾਂ, 10 ਮਿਲੀਗ੍ਰਾਮ ਪ੍ਰਤੀ ਲੀਟਰ ਵਾਲਾ ਪਾਣੀ ਜੇ ਕਿਸੇ ਵੀ ਜਾਨਵਰ ਨੂੰ ਪਿਲਾ ਦਿਓ ਉਸ ਵਕਤ ਤੋਂ ਮਰ ਜਾਂਦਾ, ਉਹ ਪੋਇਜ਼ਨ ਹੁੰਦੀ ਹੈ। ਤੇ ਸਾਡੇ ਪਾਣੀ ਵਿੱਚ ਇਸ ਵੇਲੇ ਇਹ ਮਾਤਰਾ 6 ਮਿਲੀਗ੍ਰਾਮ ਪ੍ਰਤੀ ਲੀਟਰ ਹੋ ਚੁੱਕੀ ਹੈ। ਅਸੀਂ ਕਰਨਾ ਕੀ ਹੈ? ਅਸੀਂ ਖਾਦਾਂ ਦੀ ਵਰਤੋਂ ਨੂੰ ਘੱਟ ਕਰਨਾ ਹੈ ਤੇ ਅਸੀਂ ਝਾੜ ਘਟਾਉਣਾ ਨਹੀਂ ਚਾਹੁੰਦੇ, ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਛੋਟੀ ਜਿਹੀ ਪੱਟੀ ਹਰੇ ਰੰਗ ਦੀ, ਉਹਨੂੰ ਅਸੀਂ ਪੱਤਾ ਰੰਗ ਚਾਰਟ ਬੋਲਦੇ ਹਾਂ, ਉਹਦੇ 6 ਰੰਗ ਦੇ ਹਰੇ ਰੰਗ ਨੇ। ਅਸੀਂ ਜ਼ਿਮੀਦਾਰ ਨੂੰ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਸਾਡੀਆਂ ਫਸਲਾਂ ਨੂੰ ਬਹੁਤਾ ਹਰਾ ਗੂੜਾ ਰੰਗ ਨਹੀਂ ਚਾਹੀਦਾ ਹੁੰਦਾ। ਜਦੋਂ ਅਸੀਂ ਫਸਲ ਦਾ ਰੰਗ ਬਹੁਤਾ ਹਰਾ ਗੂੜਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਦਾ ਪਹਿਲਾ ਨੁਕਸਾਨ ਕੀ ਹੁੰਦਾ? ਕਿਹੜਾ ਕੀੜੇ ਮਕੌੜੇ ਨੇ ਉਹ ਦੂਰੋਂ ਹੀ ਉਸ ਹਰੇ ਰੰਗ ਨੂੰ ਵੇਖਦੇ ਨੇ, ਉਸ ਹਰੇ ਰੰਗ ਉੱਤੇ ਭੱਜ ਕੇ ਜਾਂਦੇ ਨੇ। ਇੱਕ ਇਕੱਠ ਵੀ ਤੋਤੀਆ ਰੰਗ ਦੀ ਪੱਗ ਵਾਲਾ ਸਿੰਘ ਖੜਾ ਹੋਵੇ ਤੇ ਦੂਰੋਂ ਉਹ ਸਾਰਿਆਂ ਨੂੰ ਦਿਸਦਾ ਵੀ ਉਹ ਬੰਦਾ ਖੜਾ, ਤੇ ਉਹ ਸਾਰੇ ਪਿੰਡ ਵਿੱਚ ਕੀੜਿਆਂ ਨੂੰ ਦਿਸਦਾ ਵੀ ਉਹ ਫਸਲ ਪੂਰੀ ਗੂੜੀ ਹੈ, ਉੱਥੇ ਜਾ ਕੇ ਪੂਰਾ ਹਮਲਾ ਕੀੜਾ ਆਪਣੇ ਜ਼ੋਰ ਨਾਲ ਕਰਦਾ ਹੈ। ਤੇ ਜਦੋਂ ਉੱਥੇ ਜਾਂਦਾ ਹੈ ਉਹ ਹਰੀ ਫਸਲ ਪਾਣੀ ਤੋਂ ਕੂੜੀ ਵੀ ਹੁੰਦੀ ਹੈ, ਮੁਲਾਇਮ ਹੁੰਦੀ ਹੈ ਤੇ ਕੀੜੇ ਨੂੰ ਖਾਣ ਦਾ ਸਵਾਦ ਵੀ ਆਉਂਦਾ ਹੈ। ਜਿੱਥੇ ਖਾਦ ਵੱਧ ਪਾਓਗੇ ਫਸਲ ਕੂੜੀ ਹੋਵੇਗੀ, ਮੁਲਾਇਮ ਹੋਵੇਗੀ, ਰੰਗ ਦੀ ਗੂੜੀ ਹੋਵੇਗੀ, ਕੀੜੇ ਨੂੰ ਖਾਣ ਨੂੰ ਸਵਾਦ ਲੱਗੇਗੀ, ਕੀੜਾ ਭੱਜ ਕੇ ਪਹਿਲਾਂ ਉਹਨੂੰ ਖਾਵੇਗਾ। ਕੀੜਿਆਂ ਦਾ ਹਮਲਾ ਵਧਿਆ, ਫਸਲ ਵੱਡੀ ਹੋਈ, ਉਦੋਂ ਫਸਲ ਨੇ ਗਿਰ ਜਾਣਾ ਹੈ, ਲੌਜਿੰਗ ਹੋ ਜਾਣੀ ਹੈ। ਦੂਆ ਨੁਕਸਾਨ, ਤੀਸਰਾ ਨੁਕਸਾਨ, ਅਸੀਂ ਖਾਦਾਂ ਪਾਉਂਦੇ ਹਾਂ ਪਾਣੀ ਦਾ ਨੁਕਸਾਨ,
चौथा सब तो वड्डा नुकसान एक होर है सानू, मैं कहना इस नूं जज्बाती टच देना बहुत जरूरी है। ये जिहड़ियां समाज सेवी संस्थावां ने यह काम अपने हत्थां विच लै लैण दा काम बहुत छेती हो सकता है। जो असीं बेलोड़ियां खादा पाउने आ उहदी डीनाइट्रीफिकेशन हुंदी है, वोलेटलाइजेशन हुंदी है, वह अमोनिया या नाइट्रस ऑक्साइड गैस बन के उपर उड़ती है। जदों उपर उड़ती है साडी ओजोन लेयर दे नाल टकराउंदी है ते ओजोन लेयर नूं घोल दिंदी है, उच्च छेक करन तक जांदी है, उहदी परत नूं पतली पा दिंदी है। उहदे नाल सूर्य दीआं अल्ट्रावायलेट रेज थले आउंदियां ने, उहदे नाल स्किन कैंसर हुंदा, स्किन दीआं प्रॉब्लम्स हुंदियां ने। तुसीं नैट ते बैठ के देखियो, सर्च मारियो होल इन ओजोन लेयर, तुहानूं संसार विच उह टुकड़े लभदे ने जिथे पूरा होल हो चुकिआ है। उतों जदों अल्ट्रावायलेट रेज थले आ रही ने ना, उहदे थले कोई जिउंदी वस्तु नहीं रह सकती, क्योंकि अल्ट्रावायलेट रेज की कर दियां डीएनए दे आरएनए नूं एन ब्रेक कर दियां ने, जिहड़ा साडा बेसिक बिल्डिंग ब्लॉक है पौद्यां दा, पशुआं दा, पंछियां दा, बंदियां दा। जिथे वह होल हो चुके ने उत्थे कोई भी जिउंदी चीज जांदी है, बंदा है, पंछी है, उत्थे पौधे ने बिल्कुल खत्म हो चुके ने। ते असीं नहीं चाहुंदे कि साडे भी इह हसदे वसदे पंजाब दे विच होल हो जाण। ये सब तो वड्डा खतरनाक इहदा साढ़े सामने भयानक नतीजा होगा जे असी नाइट्रोजन दीआं खादां दी योग अनुसार वरतों करनी शुरू ना कीती। दूसरा मुद्दा साडा पानी दा है। पंजाब दे कोले इस वेले 12 लाख हैक्टेयर मीटर पानी दी सलाना घाट है। 12 लाख हैक्टेयर मीटर साडे कोले पानी सलाना घट है, फसलों नूं पूरा पैदा कर ली। पर असी मैं समझदा इहनूं 12 लाख हैक्टेयर मीटर वधा भी सकते हैं कुछ सियाणपां दे नाल, निक्कियां निक्कियां सियाणपां, जिहनूं पंजाबी कहिंदे हिंग लगे ना फटकड़ी। 2003 दे विच साडे पंजाब विच सिर्फ 3% इलाका सी जिथे पानी साडा 3 फुट तो थले सी, ते हुण साडे कोले 2006 दे विच 30% इलाका जिथे पानी 70 फुट तो थले है, ते 2020 दे विच अनुमान लगाया जा रहा है कि ये लैवल 160 फुट तो थले चले जाएगा। 2003 दे विच साडी पानी की रफ्तार थले जाण दी 55 सेंटीमीटर प्रति साल सी, ते 2007 दे विच इह 74 सेंटीमीटर प्रति साल, ते इह लगातार वध रही है। ये दो तीन निके निके नुकते ने जिहड़े कुदरती खेती तुहानूं सुभाष पालकर जी ने भी जिक्र किया होगा। कुछ नहीं जोर लगना, कोई खर्चा नहीं होना, निक्कियां निक्कियां सावधानियां दे नाल असीं जिन्ना पानी साडे कोल है उहनूं बचा भी सकते हैं। पर जिस ढंग नाल असीं पानी वरत रहे हां, साडे कोल 12 लाख हैक्टेयर मीटर प्रति साल की पानी की घाट है। पंजाब खेतीबाड़ी यूनिवर्सिटी ने 2006 दे विच पहली अपील की सी, साथ 5 यूनिवर्सिटियां के वाइस चांसलर ने इकट्ठे होकर कि पंजाब के जिमीदारों झोना 16 जून तो बाद लाया जाए। असी नहीं सी समझे, 2007 विच अपीलां होईयां, 8 विच होईयां, 2009 विच होईयां। पंजाब खेतीबाड़ी यूनिवर्सिटियां दा यह थीम रहा मेलियां दा, पानी बचाओ पंजाब बचाओ। 5 साल यूनिवर्सिटी ने यह डंके की चोट ते रौला पाया, पर साडे जिमीदार नहीं मने। हार के पंजाब खेतीबाड़ी यूनिवर्सिटी ने पंजाब सरकार का बूआ खटखटाया कि यह हुण तुहानूं विधान बना देना चाहिए। असी यह आर्टिकल लिखे भी यह कानूनी जुर्म है झोने 16 जून तो पहला बीजना। किसान भीरों तुहानूं पता मई दे महीने किन्नी तपश हुंदी है, असी धरती थल्लों पानी कढ़ के सारे पंजाब नूं टोभा बनाया हुंदा पानी उड़ाउण वास्ते। जे असी जुलाई दे विच उस चीज़ नूं शुरू करिए तां असी उहदे विच किन्नी सेविंग जिहड़ी आ पानी दी कर लैंदे हां। इस तों बिना यूनिवर्सिटी दीआं बैड दीआं ते उत्ते सोइंग दे तकनीकां असी सिफारिश कीतीआं ने, अद्धा पानी बच जांदा है। ਸਾਵੇਂ ਸਾਰੇ ਖੇਤ ਨੂੰ ਪਾਣੀ ਲਾਉਣਾ, ਸਾਵੇਂ ਅੱਧੇ ਨੂੰ ਲਾਉਣਾ। ਅਸੀਂ ਮਲਚਿੰਗ ਦੀ ਸਿਫਾਰਿਸ਼ ਕਰਦੇ ਹਾਂ ਵੀ ਉਹਦੇ ਨਾਲ ਇਵੈਪੋਰੇਸ਼ਨ ਘੱਟ ਜਾਵੇ। ਪਾਣੀ ਦੀ ਸੰਭਾਲ ਅਤਿਅੰਤ ਜ਼ਰੂਰੀ ਹੈ, ਮਿੱਟੀ ਦੀ ਸੰਭਾਲ ਅਤਿਅੰਤ ਜ਼ਰੂਰੀ ਹੈ। ਕੁਦਰਤੀ ਖੇਤੀ ਦੀਆਂ ਵਿਧੀਆਂ ਨੂੰ ਅਪਣਾਉਣਾ, ਇਹਨੂੰ ਇੰਟੈਗਰੇਟ ਕਰਨਾ ਆਪਣੇ ਪ੍ਰੋਡਕਸ਼ਨ ਸਿਸਟਮ ਨੂੰ, ਇਹ ਬਹੁਤ ਹੀ ਮਹੱਤਵਪੂਰਨ ਹੈ। ਪਿੰਗਲਵਾੜਾ ਸੰਸਥਾ, ਮੈਨੂੰ ਖੁਸ਼ੀ ਹੈ, ਮੈਂ ਧੀਰੇਕੋਟ ਫਾਰਮ ਵਿੱਚ ਵਿਜ਼ਿਟ ਕੀਤਾ ਹੈ, ਅਸੀਂ ਉਹਦੀ ਸੋਇਲ ਸੈਂਪਲਿੰਗ ਵੀ ਕੀਤੀ ਹੈ। ਸੁਭਾਸ਼ ਪਾਲਕਰ ਜੀ ਜਿਸ ਤਰ੍ਹਾਂ ਦੱਸਦੇ ਨੇ ਉਸ ਹਿਸਾਬ ਨਾਲ ਉੱਥੇ ਕੁਦਰਤੀ ਖੇਤੀ ਕਰ ਰਹੇ ਨੇ। ਸਾਡੇ ਪੰਜਾਬ ਦੀਆਂ ਮਿੱਟੀਆਂ ਦਾ ਔਰਗੈਨਿਕ ਕਾਰਬਨ ਆਮ ਤੌਰ 'ਤੇ 0.4% ਹੁੰਦਾ, 0.4 ਤੋਂ 0.5, ਪਰ ਇਹਨਾਂ ਦੇ ਉਸ ਫਾਰਮ 'ਚ ਮੈਂ ਦੇਖਿਆ 0.6, 0.7, 0.75 ਤੱਕ ਔਰਗੈਨਿਕ ਕਾਰਬਨ ਹੈ। ਇਹ ਕਰਾਮਾਤ ਹੈ ਕਾਹਦੀ? ਸਿਰਫ ਧਿਆਨ ਨਾਲ ਕੰਮ ਕਰਨ ਦੀ। ਕੁਛਿਆਂ ਨੇ ਖਰਚਾ ਤਾਂ ਨਹੀਂ ਕੀਤਾ ਉਹਦੇ ਉੱਤੇ, ਜਿਹੜਾ ਰਹਿੰਦ ਖੂੰਹਦ ਫਸਲਾਂ ਦਾ ਉੱਥੇ ਹੁੰਦਾ ਵਿੱਚ ਮਿਲਾ ਲੈਂਦੇ ਨੇ।
पहले कुछ साल झाड़ जरूर कटते हैं पर जो निरंतर असं यूज करते हैं विश्वास के नाल जिनी रूड़ी होंगी यूज कर लेंगे ने पशुआ का मल मूत्र यूज कर लेंगे ने। पंजाब 0.75 ऑरगैनिक कार्बन बहुत मुश्किल ना मिलती है, बहुत मुश्किल ना यह है कि साधु चक के इलाके गुरदासपुर के बहुत छोटिया पॉकेट के इन्हों के उस फार्म के सारे फार्म मैं देखे है 0.6 तो उपर ऑरगैनिक कार्बन है। ਇਹ ਕੰਮ ਅਸੀਂ ਕਰ ਸਕਦੇ ਹਾਂ ਸਿਰਫ ਧਿਆਨ ਨਾਲ ਜੇ ਅਸੀਂ ਕਰੀਏ। ਸਭ ਤੋਂ ਵੱਡੀ ਲੋੜ ਆ ਸਾਡੀ ਮਿੱਟੀ ਦੀ ਸਿਹਤ ਨੂੰ ਸੰਭਾਲ ਕਰ ਲੈਣ ਦੀ, ਦੂਸਰੀ ਲੋੜ ਆ ਸਾਡੇ ਪਾਣੀ ਨੂੰ ਸੰਭਾਲ ਕਰ ਲੈਣ ਦੀ। ਪਰ ਸਾਡਾ ਜ਼ਿਮੀਂਦਾਰ ਸਮਝਦਾ ਕਿਉਂ ਨਹੀਂ? ਮੈਂ ਆਪਣੀ ਗੱਲ ਨੂੰ ਸੰਕੋਚ ਕਰ ਲਵਾਂਗਾ ਬਸ ਆਖਰੀ ਇਸ਼ਾਰਾ ਕਰਕੇ। ਸਾਡੇ ਕੋਲ ਖਾਦ ਮੁਫਤ ਦੀ ਆਉਂਦੀ ਆ ਭਾਈ, ਪਾਣੀ ਮੁਫਤ ਦਾ ਆਉਂਦਾ। ਜਦੋਂ ਇਹਦੇ ਪੈਸੇ ਲੱਗਣ ਲੱਗ ਗਏ ਨਾ ਤੁਸੀਂ ਭੱਜੋਗੇ ਫਿਰ ਸੁਭਾਸ਼ ਪਾਲਕਰ ਜੀ ਕੋਲ, ਭੱਜੋਗੇ ਖੇਤੀਬਾੜੀ ਯੂਨੀਵਰਸਿਟੀ ਕੋਲ, ਹੁਣ ਸਾਨੂੰ ਬਚਾਓ। ਯੂਰੀਆ ਦੀ ਬੋਰੀ ਤੁਹਾਨੂੰ ਮਿਲਦੀ ਆ 263 ਰੁਪਏ ਦੀ, ਉਹਦੀ ਕੀਮਤ ਪਤਾ ਕੀ ਹੈ? 750 ਰੁਪਏ। 750 ਵਾਲੀ ਬੋਰੀ ਤੁਹਾਨੂੰ 263 ਦੀ ਮਿਲੀ ਜਾਂਦੀ ਹੈ। ਜਿੱਦਣ ਉਹ 750 ਦੀ ਲੈਣੀ ਪਈ ਨਾ ਫਿਰ ਪੱਤਾ ਰੰਗ ਚਾਟ ਲੱਭੋਗੇ ਵੀ ਭਾਈ ਕਿੰਨੀ ਖਾਦ ਪਾਈਏ, ਫਿਰ ਦੂਜੀਆਂ ਤਰੀਕਾਂ ਲੱਭੋਗੇ। ਮੈਂ ਤੁਹਾਨੂੰ ਅੱਜ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਜੇ ਅਸੀਂ ਪਾਣੀ ਦੀ ਲੋੜ ਨੂੰ ਸਹੀ ਢੰਗ ਨਾਲ ਨਾ ਵਰਤਿਆ ਤਾਂ ਪਾਣੀ ਦੀ ਘਾਟ ਸਾਨੂੰ ਇੱਕ ਬੜੇ ਵੱਡੇ ਭਿਆਨਕ ਖਤਰੇ 'ਚ ਪਾ ਦੇਵੇਗੀ। ਸਾਡੀਆਂ ਧਰਤੀਆਂ ਦੇ ਜਿਹੜੇ ਹੇਠਲੇ ਪਾਣੀ ਹੈ, ਅਸੀਂ ਉਹ ਸਬਮਰਸੀਬਲ ਪੰਪ 'ਤੇ ਆ ਗਏ ਹਾਂ। ਸਬਮਰਸੀਬਲ ਪੰਪ ਨਾਲ ਵੀ ਅਸੀਂ ਹੁਣ ਪਾਣੀ ਕੱਢ ਲਿਆ ਥੱਲੋਂ, ਥੱਲੇ ਕੋਈ ਪਾਣੀ ਦੇ ਬੈਂਕ ਨਹੀਂ ਲੱਗੇ ਹੋਏ। ਥੱਲੇ ਜਿਹੜਾ ਪਾਣੀ ਹੈ ਉਹ ਮਾੜਾ ਹੈ, ਜਦੋਂ ਅਸੀਂ ਹੇਠਲੇ ਪਾਣੀ ਕੱਢਾਂਗੇ ਉੱਪਰ ਨੇ ਕਲਰ ਨੇ ਉੱਪਰ ਆ ਜਾਣਾ। ਤੁਹਾਨੂੰ ਪਤਾ ਜਿਹੜੇ ਬਜ਼ੁਰਗ ਬੈਠੇ ਨੇ ਸਾਡਾ ਪਹਿਲਾ ਪੰਜਾਬ ਕਲਰ ਨੇ ਮਾਰਿਆ ਹੋਇਆ ਸੀ, ਖੇਤੀਬਾੜੀ ਯੂਨੀਵਰਸਿਟੀਆਂ ਤਕਨੀਕਾਂ ਨੇ ਕਲਰ ਖਤਮ ਕਰਤਾ ਕਿਉਂਕਿ ਸਾਡੇ ਕੋਲ ਸਾਫ਼ ਸੁਥਰਾ ਪਾਣੀ ਸੀ। ਜੇ ਅਸੀਂ ਥੱਲਿਓਂ ਕਲਰ ਵਾਲਾ ਪਾਣੀ ਕੱਢਣ ਲੱਗ ਗਏ, ਕਲਰ ਕੱਢ ਕੇ ਉੱਪਰ ਪਾਈ ਗਏ, ਖਿਮਾ ਕਰਨਾ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀ ਹੱਥ ਖੜ੍ਹੇ ਕਰ ਦੇਣਗੇ। ਸਾਡੇ ਕੋਲ ਇਹੋ ਜਿਹੀ ਕੋਈ ਤਕਨੀਕ ਨਹੀਂ ਹੋਵੇਗੀ ਜੋ ਅਸੀਂ ਥੱਲਿਓਂ ਕਲਰ ਵਾਲਾ ਪਾਣੀ ਕੱਢ ਕੇ ਆਪਣੀਆਂ ਪੈਰੀਆਂ ਨੂੰ ਲਾਉਣਾ ਸ਼ੁਰੂ ਕਰ ਲਿਆ। ਔਰ ਇਹ ਨਤੀਜਾ ਸੰਗਰੂਰ ਦੇ ਵਿੱਚ, ਮੋਗੇ ਦੇ ਵਿੱਚ, ਕੋਟੀ ਸੇ ਖਾਮ 'ਚ ਅਸੀਂ ਵੇਖਿਆ ਕਿ ਬਹੁਤ ਤੇਜ਼ੀ ਨਾਲ ਥੱਲਿਓਂ ਅਸੀਂ ਮਾੜਾ ਪਾਣੀ ਕੱਢ ਰਹੇ ਹਾਂ। ਇੱਕ ਪਾਣੀ ਖਤਮ ਹੋ ਰਿਹਾ, ਦੂਜਾ ਜਿਹੜਾ ਪਾਣੀ ਆ ਰਿਹਾ ਉਹ ਮਾੜਾ ਆ ਰਿਹਾ, ਤੀਸਰੀ ਗੱਲ ਸਾਨੂੰ ਬਿਜਲੀ ਮੁਫਤ ਮਿਲਦੀ ਹੈ। ਇਸ ਵੇਲੇ ਤੁਹਾਡੇ ਧਿਆਨ 'ਤੇ ਮੈਂ ਲਿਆਉਣਾ ਚਾਹੁੰਦਾ, ਪੰਜਾਬ ਦੀ ਬਿਜਲੀ ਉਤਪਾਦਨ ਦਾ 30% ਤੁਹਾਨੂੰ ਮਿਲ ਰਿਹਾ, ਕਿਸਾਨਾਂ ਨੂੰ ਮਿਲ ਰਿਹਾ। ਜੇ ਅਸੀਂ ਸਬਮਰਸੀਬਲ ਪੰਪ ਅੱਜ ਲਾ ਕੇ ਪਾਣੀ ਕੱਢ ਰਹੇ ਹਾਂ, 6 ਤੋਂ 12 ਮੀਟਰ 'ਤੇ ਕੱਢਣਾ ਹੋਵੇ ਪਾਵਰ 1.5 ਗੁਣਾ ਚਾਹੀਦੀ ਹੈ, 12 ਤੋਂ 30 ਮੀਟਰ 'ਤੇ ਕੱਢਣਾ ਹੋਵੇ ਸਾਨੂੰ 3 ਗੁਣਾ ਪਾਵਰ ਚਾਹੀਦੀ ਹੈ। ਅੱਜ ਅਸੀਂ 5-10 horsepower ਦੀ ਮੋਟਰ ਨਾਲ ਕੰਮ ਕਰਦੇ ਹਾਂ, ਸਾਨੂੰ 30 horsepower ਦੀ ਮੋਟਰ ਵਰਤਣੀ ਪਊਗੀ। 30 horsepower ਦੀ ਮਤਲਬ ਕਿ 3 ਗੁਣਾ ਵੱਧ ਬਿਜਲੀ ਤੁਹਾਨੂੰ, 30% ਬਿਜਲੀ ਪਹਿਲਾਂ ਮਿਲ ਰਹੀ ਹੈ ਤੁਹਾਨੂੰ, ਕਿਹੜਾ ਮਾਂ ਦਾ ਪੁੱਤ 90% ਦੇ ਦੂਗਾ? ਕਿੱਥੋਂ ਲਿਆਓਗੇ 90%? ਨਹੀਂ ਮਿਲਣੀ। ਹੋਊਗਾ ਕਿ ਹੁਣ ਸਨਅਤਕਾਰਾਂ 'ਤੇ ਕਟੌਤੀ ਪਹਿਲਾਂ ਲੱਗ ਰਹੀ ਹੈ ਕਾਰਖਾਨਿਆਂ 'ਚ, ਜਦੋਂ ਹੋਰ ਕਟੌਤੀ ਲੱਗੀ ਇੱਥੋਂ ਕਾਰਖਾਨੇ ਵਾਲੇ ਭੱਜ ਜਾਣਗੇ। ਸੋ ਮੈਂ ਗੱਲ ਨੂੰ ਸੰਕੋਚ ਕਰਦਾ, ਸੋ ਲੋੜ ਹੈ ਅੱਜ ਅਸੀਂ ਧਰਤੀ ਨੂੰ, ਪਾਣੀ ਨੂੰ ਸੰਭਾਲ ਕੇ ਆਪਣੇ ਵਿਕਾਸ ਵੱਲ ਤੁਰੀਏ। ਸੋ ਮੈਂ ਤੁਹਾਡੇ ਵਿੱਚ ਹੋਰ ਡਾਕਟਰ ਮਨਜੀਤ ਸਿੰਘ ਕੰਗ ਸਾਡੇ ਕੋਲ ਬੈਠੇ, ਹੋਰ ਸਮਾਂ ਹੀ ਲੈਣਾ ਚਾਹੁੰਦਾ। ਆਓ ਜਾਗਰੂਕ ਹੋਈਏ, ਤਕੜੇ ਹੋਈਏ, ਆਪਣੀ ਮਿੱਟੀ ਨੂੰ, ਆਪਣੇ ਪਾਣੀ ਨੂੰ, ਆਪਣੇ ਵਾਤਾਵਰਨ ਨੂੰ ਸੰਭਾਲਣ ਦੇ ਲਈ ਉੱਨਤ ਵਿਧੀਆਂ ਅਪਣਾਈਏ ਔਰ ਘਰ ਤੱਕ ਤੱਕ ਇਹ ਕੁਦਰਤੀ ਖੇਤੀ ਦਾ, ਖਾਦਾਂ ਦੀ ਘੱਟ ਵਰਤੋਂ, ਬੇਲੋੜੀ ਵਰਤੋਂ, ਦਵਾਈਆਂ ਦੀ ਬੰਦ ਕਰਨ ਦਾ ਪਹੁੰਚਾਈਏ ਤਾਂ ਮੈਂ ਸਮਝਦਾ ਤੁਹਾਡੀ ਇਹ ਸਾਡੇ ਸਮਾਜ ਦੀ ਇੱਕ ਬਹੁਤ ਵੱਡੀ ਸੇਵਾ ਹੋਵੇਗੀ। ਖਿਮਾ ਦਾ ਜਾਚ ਖਾਨ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।